सुहावत जिम मन मह रघुबर छव पावत उपदेश है सिखन सुख इष्ट राम सभा मह जथा विशिष्ट। वाहिगुरु जी का खालसा वाहिगुरु जी की फतेह। महाराज साहब जी दी साजी नवाजी होई। गुरु खालसा साह संगत जी, आप जी गुरु चरणा च बैठ करके गुरबाणी का कीर्तन सरवण कर रहे से। भाई साहब भाई परमजीत सिंह जी के जथे पासों सतगुरु जी का पावन इतिहास जो लड़ीवार कथा श्री गुरु रामदास जी की चल रही है। चौथे पातशाह गद्दी ते बैठे ने, बैठा सोढ़ी पातशाह रामदास सतगुरु कहावै। पूर्ण ताल खटाया अमृतसर विच जोत जगावै। धन धन रामदास गुर जिन सिरिया तिन्हें सवारिया। पूरी हुई करामात आप सिरजन हारे तारिया। श्री गुरु रामदास सच्चे पातशाह जी महाराज उन्हां दी उपमा विच वी दोहरे कविराज भाई संतोख सिंह जी ने लिखे हैं। सतगुण को सुर पिख करियो जय कह इनको नाम। अवगण को दुरपिख परियो राजत सतगुर राम। इहदा मसला राजत सतगुरु राम अखीर विच हर दोहरे दे अखीर विच पंक्ति कविराज जी ने रखी है, जिहदा भाव है वी शोभा पा रहे ने श्री गुरु रामदास जी शुभ गुणा दे नाल। इन्ने कु शुभ गुण ने भी गिणे जा नहीं सकते। महिमा कही न जाए गुर समरथ देव। समरथ सतगुरां दी वडियाई नू महिमा नू दुनिया का कोई विद्वान ज्ञानी सियाणा कथावाचक बयान नहीं कर सकता। ऐसी सतगुरु की वड्डी वड्याई है। श्री गुरु रामदास साहब जी की इस वड्याई का वर्णन भाई साहब भाई संतोख सिंह जी अते पटां दे सवैयां विच भाई गुरदास की बाणी विच बाबे सत्ते बलवंड की वार विच सब थावां ते भरपूर होया है। सो श्री गुरु रामदास साहब का इतिहास सुनिए, प्रेम नाल आखिए सतनाम श्री वाहे गुरु साहिब जी।
सतनाम श्री वाहे गुरु साहिब जी। श्री गुरु रामदास साहिब जी महाराज संगत विच श्री गोइंदवाल साहिब दी धरती ते दीवान ला के दर्शन दिंदे हन, इस तरह शोभा पांदे हन। जिवें ऋषियां मुनियां दी सभा विच श्री रामचंद्र जी शोभते सन। अपने सिखां नूं परमेश्वर दी भगती दा उपदेश सतगुरु रामदास जी देंदे हन। जिवें विशिष्ट मुनि जी रामचंद्र जी दी सभा विच उपदेश देंदे सन। श्री गुरु रामदास जी दा ऐसा सुंदर दरबार है, उन्हां दी रसना तो वचन सुनन लई, उन्हां दे पावन दर्शन करन लई संगतां दूरों दूरों चल के आउंदियां हन और महाराज सच्चे पातशाह दे दर्शन परसन करदियां हन। ब्रिंद चकोर मनिंद सो चंद, जिवें बहुत सारियां चकोरां कठियां हो के पूर्णमाशी दी रात नूं चंद्रमा वल देखदियां इक टक। चंद चकोर प्रीत है लाए तार निहाले, चकोर नाम दा पंछी साध संगत जी कदी पूर्णमाशी दी रात नूं पिंजरे च भी पाया होवे ना, उत्थों भी उह पिंजरे विचों भी झक मार मार के चंद्रमा वल देखदा, सारी रात देखदा। उह जिहड़ा चकोर नाम दा पंछी है उहदी इन्नी प्रीत है चंद्रमा दे नाल भी उह जिन्ना चिर चंद्रमा सारी रात चढ़िया रहे उन्हें उहदे वल देखी जाणा। चंद चकोर प्रीत है लाए तार निहाले, मोर बबीहे बोलदे वेख बदल काले, नार पतार प्यार है मां पुत संभाले, देहो कवल जल जानिए खिड़ मुँह विखाले, चकवी सूरज हेत है मिल होण सुखाले, पीर मुरीदा पिरहड़ी ओ निब है नाले। गुरु दी ते सिखां दी ऐसी प्रीत हुंदी है, श्री गुरु रामदास साहिब दे दर्शनां नूं सिखां दे नेत्र इउं लगे रहिंदे ने जिवें चंद्रमा वल चकोर दीआं अखां लगियां रहिंदियां ने। हांजी, उदय होत सूरज जिम आवै, जिवें सवेर वेले सूरज चढ़दा है, कमल बदन सिखन बिकसावै, कमल दे फुल दीआं पंखड़ियां आपे ही खिड़ जांदियां ने। गुरु रामदास दे दर्शन करके सिखां दे कमल रूपी हिरदे कमल रूपी मुखड़े खिड़ जांदे ने। दासन हृदय दीप समथिरा, धन गुरु रामदास सच्चे पातशाह अपने प्रेमी सिखां दे हिरदे च दीवे दी तरह विराजमान हन। आत्म रतन परख बो करै, जिवें दीवे दी लो दे विच जौहरी हीरिआं नूं परख लैंदा है, जे नेरा होवे ते कोई चीज नहीं परखी जांदी वेखी नहीं जांदी, ते रोशनी तां चाहीदी है। गुरु दे शब्द दा दीवा बाल के आत्मा वेखी जांदी है। आखो सतनाम श्री वाहे। दुनिया विच सब तो वड्डा रतन सब तो वड्डी कीमती चीज आत्मा ही है, आत्मा तो वड्डी कोई चीज नहीं, आत्मा तो बाहर कुछ नहीं है। जे साडे अंदर आत्मा ना होवे असी भी ना होइए। अखां कन्न नक्क हथ पैर मूँह दंद हड्डियां मुरदे च भी होंदियां ने, पर आत्मा तो बिना उहनां दी कोई वैल्यू नहीं होंदी। अखां दी कन्नां दी हत्थां पैरां दी सारी बॉडी दी वैल्यू आत्मा नाल है, ते संसार दी वैल्यू भी इस आत्मा नाल। इस आत्मा नूं परखणा इस आत्मा नूं देखणा गुरु दे शब्द तो बिना हो नहीं सकदा। गुरु रामदास अपने सिखां नूं इस आत्मा दा ज्ञान करा देंदे ने। जदों आत्मा दा ज्ञान हो जांदा है ते परमात्मा दा ज्ञान हो जांदा है, क्योंकि आत्मा ते परमात्मा इक्को ही चीज़ है, दो नहीं हैं। ते जदों सिखां नूं इह आत्म ज्ञान गुरु जी दे देंदे ने उहदे नाल मुक्ति हो जांदी है। इह दीवा शब्द दा गुरु रामदास जी बालदे ने। हांजी, ਜਿਹਦੇ ਸਿਰ ਦੇ ਉੱਤੇ ਕਿਰਪਾ ਦ੍ਰਿਸ਼ਟੀ ਦੇ ਨਾਲ ਮਿਹਰ ਭਰਿਆ ਹੱਥ ਰੱਖ ਦਿੰਦੇ ਨੇ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦੀ।
समर्थ सतगुरु रामदास जी जिहड़े बंदे वाल भी मेहर दी निगाह नाल वेख लैंदे ने, जिस बंदे उत्ते भी ओह मेहर भरिया हथ रख देंदे ने, हां जी छोलियां दी चणियां दी रेहड़ी फड़ी लांदा सी। जदों गुरु रामदास साहिब जी महाराज अमृतसर दी सेवा शुरू कराई, संगतां दूरों दूरों सेवा करन आउंदियां, ते ओ लड़का विचारा गरीब सीगा, ते ओ घूंगणियां उबाल के ते उत्थे संगत नूं वेच दिया करे, दो चार पैसे, दस पैसे, भी पैसे कमाया करे, रोज देन नहीं कि आमदन होंदी गरीब आदमी नूं। ते गुरु रामदास जी का एक नियम सी भी उन्हां दे कोल जिन्ना चढ़ावा चढ़दा सी उहदे विच्चों कुछ पैसे गुरु साहब मंगतियां नूं दिंदे सी, जिहड़े गरीब लोग विचारे मंगते आ जांदे उन्होंने पांच पांच दस दस पैसे उन्होंने भी देने, लंगर च भी माया भेज देनी। एक दिन भाणा यह वरत्या भी गुरु रामदास साहब जी महाराज के लंगर चढ़ावा कोई ना चढ़िया, माया कोई नहीं आई, मत्था नहीं किसी ने टेक। महाराज बाहर गए तो वह मंगते खड़े हुए मंगने वास्ते, गुरु साहब ने देखा भी इन्होंने बेचारे कुछ देना सी, माया ज है नहीं। उधरों वह मुंडा जिहड़ा सी ना चणिया वाला वह घूंगणियां वेच रहा, तो जी फड़ी जी लाई सी उहने उहदे कोल पंजियां दसियां छोटे छोटे पैसे पैनियां पईयां होईयां। सतगुरु कहिंदे वह सोमिया, उहदा नां सी सोमा, कहिंदे सोमिया आ पैसे सानूं उधारे दे दे, असीं इहनां गरीबां नूं दे दईए ते कल नूं तैनूं इहदे पैसे मोड़ देंगे। वह कहिंदा महाराज सब कुछ तुहाडा ही है, लै लो। उन्हें सारे पैसे जिहड़े वी सी रुपया दो रुपये की भान सीगी टुटी हुई वह बेचारे ने चुक के सतगुरु जी ने फड़ा दिती, तो सच्चे पातशाह जी वो पंजी पंजी दसी दसी जो किसी नूं देंदे सीगे वह वंड के ना पैसे, तो उन्हें कहिंदे भी सोमिया तू तो साडा शाहूकार है, क्योंकि शाहूकार तो करजा लैंदे ने लोग, मारे कहिंदे सोमा तो साडा शाह है। साध संगत जी एक छोलिया रेहड़ी लाने वाला फड़ी लाने वाला अज उहदा परिवार तुसीं बंबे कलकत्ते दिल्ली जिथे मर्जी चले जाओ लंडन उन्हां नूं सारे शाह कहिंदे ने। जिवें आ वड्डियां वड्डियां कंपनियां ने ना बिरला टाटा सेठ इदां दे उह ने शाह, उन्हां दे घरां च दास भी गया। गुरु ग्रंथ साहिब सोने की पालकी च प्रकाश करदे ने, उन्हां दा हुण बहुत वड्डा परिवार है, कोई इक तां रह नहीं ना गांह दी गांह पोते पड़ोते, फिर वो सारे शाह जी कहते हैं, सारे सोमे शाह मनते हैं कि साडा बजुर्ग सी उहने गुरु रामदास सच्चे पातशाह की खुशी लई सी। सो गुरु रामदास तो इहो जिहे हन भी जिन्हों एक बारी बचन कहता वह मिट्टी भी सोना बन जाती सी। हाँ जी, बावन चंदन ढिग तुर जासे, जिवें चंदन दे लागे साध संगत जी कोई भी दरखत होवे ना, पिरंड का बूटा होवे, किक्कर दा होवे, कोई होवे, वह भी चंदन बन जाता, ओए भी चंदन होए रहे बसे जो चंदन पास। जिहड़े जंगल में चंदन का बूटा, जिहड़े बाग में चंदन का बूटा लग जाए वो सारा जंगल सारा वन सारा बाग ही चंदन बन जाता है, उहदे च सुगंधी आने लग जाती है। हाँ जी, ऐसे गुरु साहब दे जिहड़े नेड़े रहण वाले सारे मुक्त हो गए हन। इस तरह गुरु रामदास जी गद्दी ते बैठे ने 1574 ईस्वी दे विच गोइंदवाल साहब विच, कुछ महीने इदां ही बीत गए। सब ते रहे उदास प्रभ प्रीत, गुरु रामदास जी गोइंदवाल ही रहिंदे ने, अजे अमृतसर नहीं आए, अमृतसर की शुरू नहीं हुई सेवा अजे, क्योंकि गद्दी ते गुरु रामदास जी नूं बैठे नूं अजे कुछ हफ्ते जां कुछ महीने होए ने। ਸਾਰਿਆਂ ਤੋਂ ਉਦਾਸ ਰਹਿੰਦੇ ਨੇ, ਕਿਸੇ ਨਾਲ ਵੀ ਮਿਲ ਕੇ ਬਹੁਤੀ ਗੱਲਬਾਤ ਕਰਕੇ ਖੁਸ਼ ਨਹੀਂ ਹੁੰਦੇ, ਜ਼ਿਆਦਾਤਰ ਅੱਖਾਂ ਬੰਦ ਰਹਿੰਦੀਆਂ ਨੇ ਅਤੇ ਅੱਖਾਂ 'ਚੋਂ ਹੰਝੂ ਵਗਦੇ ਰਹਿੰਦੇ ਨੇ। ਇਹ ਹੰਝੂ ਕਿਸੇ ਅਗੰਮੀ ਪਿਆਰ ਦੇ ਹੰਝੂ ਨੇ, ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਪ੍ਰੀਤ ਦੇ ਹੰਝੂ ਨੇ। ਗੁਰੂ ਅਮਰਦਾਸ ਸਾਹਿਬ ਜੀ ਨਾਲ ਜੋ ਗੁਰੂ ਰਾਮਦਾਸ ਜੀ ਦਾ ਪਿਆਰ ਹੈ ਇਹ ਉਸ ਪਿਆਰ ਦਾ ਪ੍ਰਗਟਾਵਾ ਹੈ।
ते उसे रंग विच रंगे हुए कई कई दिन समाधि च बैठे रहिंदे हन। हांजी चतुर्थ गुरु भयो सिद्ध जान्यो। इह हुण सारे पासे खबर फैल गई कि गुरु नानक दी गद्दी ते चौथे मालक गुरु रामदास जी बन गए। पहला गुरु नानक देव जी, फिर गुरु अंगद देव जी, फिर गुरु अमरदास जी सन, ਉਹ ਹੁਣ ਜੋਤੀ ਜੋ ਸਮਾਏ ਨੇ ਅਤੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਬਣੇ ਨੇ। ਇਹ ਖਬਰ ਸਿੱਧਾਂ ਨੂੰ ਮਿਲੀ ਹੈ। ਹਾਂਜੀ ਇਹ ਜਿਹੜੇ ਸਿੱਧ ਹਨ ਇਹਨਾਂ ਨੇ ਸੋਚਿਆ ਵੀ ਗੁਰੂ ਨਾਨਕ ਦੇਵ ਜੀ ਤਾਂ ਬੜੇ ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਥਾਂ 'ਤੇ ਜਿਹੜੇ ਗੁਰੂ ਬਣੇ ਗੁਰੂ ਅੰਗਦ ਦੇਵ ਜੀ ਉਹਨਾਂ ਕੋਲ ਵੀ ਅਸੀਂ ਗਏ ਸੀ, ਉਹ ਵੀ ਬੜੇ ਮਹਾਂਪੁਰਸ਼ ਸਨ। ਫਿਰ ਉਹਨਾਂ ਦੀ ਥਾਂ 'ਤੇ ਗੁਰੂ ਅਮਰਦਾਸ ਜੀ ਬਣੇ, ਉਹਨਾਂ ਦੇ ਵੀ ਦਰਸ਼ਨ ਕਰਨ ਗਏ ਸੀ, ਉਹ ਵੀ ਬੜੇ ਪੂਰਨ ਪੁਰਸ਼ ਸਨ। ਆਹ ਜਿਹੜੇ ਚੌਥੇ ਬਣੇ ਨੇ ਇਹਨਾਂ ਨੂੰ ਤਾਂ ਦੇਖੀਏ ਵੀ ਇਹ ਉਸ ਗੱਦੀ ਦੇ ਹੱਕਦਾਰ ਹਨ ਜਾਂ ਨਹੀਂ। ਇਹ ਪਰਖਣ ਵਾਸਤੇ, ਇਮਤਿਹਾਨ ਲੈਣ ਵਾਸਤੇ ਸ੍ਰੀ ਗੁਰੂ ਰਾਮਦਾਸ ਦੀ ਪ੍ਰੀਖਿਆ ਕਰਨ ਲਈ ਆਏ ਹਨ। ਹਾਂਜੀ ਜਿਵੇਂ ਤੀਰਥਾਂ ਦੇ ਉੱਤੇ ਯਾਤਰੀ ਜਾਂਦੇ ਨਾ ਸ਼ਰਧਾ ਨਾਲ ਵੀ, ਚਲੋ ਗੰਗਾ ਇਸ਼ਨਾਨ ਕਰਕੇ ਆਈਏ, ਅੰਮ੍ਰਿਤਸਰ ਨਹਾ ਕੇ ਆਈਏ, ਹਜ਼ੂਰ ਸਾਹਿਬ ਜਾਈਏ, ਤੀਰਥਾਂ ਦੇ ਆਪਾਂ ਲੋਕ ਜਾਂਦੇ ਹਾਂ ਗੁਰਦੁਆਰਿਆਂ ਮੰਦਰਾਂ ਵਿੱਚ। ਹਾਂਜੀ ਇਸ ਤਰ੍ਹਾਂ ਜਿਹੜੇ ਤੀਰਥ ਸਮਝ ਕੇ ਗੁਰੂ ਨੂੰ ਇਹ ਜਿਹੜੇ ਸਿੱਧ ਹਨ ਇਹ ਪਰਸਨ ਆਉਂਦੇ ਹਨ। ਸਾਧਕ ਸਿੱਧ ਪਰਸਨ ਸਭ ਆਵੇ, ਇਹ ਸਾਰੇ ਪਰਸਨ ਆਉਂਦੇ ਹਨ ਮਹਾਰਾਜ ਸਾਹਿਬ ਜੀ ਨੂੰ। ਗੁਰੂ ਨਾਨਕ ਗੱਦੀ ਪਰ ਬੈਸੇ, ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਜਿਹੜੇ ਗੁਰੂ ਬੈਠੇ ਹਨ, ਪੂਰੇ ਨੇ ਜਾਂ ਅਧੂਰੇ ਨੇ, ਇਹ ਸ਼ੰਕਾ ਦੂਰ ਕਰਨਾ ਚਾਹੁੰਦੇ ਸਿੱਧ ਵੀ ਗੁਰੂ ਗੁਰੂ ਨਾਨਕ ਦੀ ਗੱਦੀ ਤੇ ਜਿਹੜੇ ਹੁਣ ਬੈਠੇ ਨੇ ਚੌਥੇ ਪਾਤਸ਼ਾਹ, ਕੀ ਇਹ ਆਪਣੇ ਵੱਡੇ ਗੁਰੂਆਂ ਦੀ ਤਰ੍ਹਾਂ ਹੀ ਹਨ ਕਿ ਐਵੇਂ ਗੱਦੀ ਧੱਕੇ ਨਾਲ ਵੀ ਕਈ ਮਨ ਲੈਂਦੇ ਆ? ਕਈ ਡੇਰਿਆਂ 'ਚ ਆਪਾਂ ਦੇਖਿਆ ਸਾਧ ਸੰਗਤ ਜੀ, ਪਹਿਲੇ ਮਹਾਂਪੁਰਸ਼ ਤਾਂ ਕਰਨੀ ਵਾਲੇ ਹੁੰਦੇ ਅਤੇ ਪਿਛਲੇ ਕਈ ਮਾਤੜ ਸਾਥੀ ਵੀ ਸਵਾਰਥੀ ਵੀ ਆ ਜਾਂਦੇ ਆ, ਉਹ ਕਹਿੰਦੇ ਚੱਲ ਬਾਬਾ ਤੂੰ ਅੱਗੇ ਚੱਲ ਅਤੇ ਅਸੀਂ ਕਬਜ਼ਾ ਕਰਦੇ, ਇੱਦਾਂ ਵੀ ਹੋ ਜਾਂਦਾ। ਅਤੇ ਉਹ ਜਿਹੜੇ ਪਰਖਣ ਵਾਲੇ ਹੁੰਦੇ ਉਹ ਪਰਖਦੇ ਆ, ਉਹ ਦੇਖਦੇ ਆ ਵੀ ਗੱਦੀ 'ਤੇ ਬਹਿਣ ਵਾਲਾ ਉਸ ਗੱਦੀ ਦਾ ਹੱਕਦਾਰ ਹੈ ਕਿ ਐਵੇਂ ਹੀ ਬਹਿ ਗਿਆ। ਤਾਂ ਸਿੱਧਾਂ ਨੇ ਆਖਿਆ ਵੀ ਦੇਖੀਏ, ਗੁਰੂ ਮਹਾਰਾਜ ਤਾਂ ਬੜੇ ਵੱਡੇ ਸੀ, ਪਹਿਲੇ ਪਾਤਸ਼ਾਹ, ਅਤੇ ਫਿਰ ਦੂਸਰੇ ਪਾਤਸ਼ਾਹ ਵੀ ਉੱਦਾਂ ਹੀ ਸੀ, ਤੀਸਰੇ ਪਾਤਸ਼ਾਹ ਵੀ ਉੱਦਾਂ ਹੀ ਸੀ, ਚੌਥੇ ਕਿੱਦਾਂ ਦੇ ਨੇ, ਇਹਨਾਂ ਨੂੰ ਦੇਖੀਏ। ਹਾਂਜੀ ਸਤਿਗੁਰ ਸਭਾ ਵਿਖੇ ਸਭ ਆਏ, ਇਹ ਸਾਰੇ ਫਿਰ ਇਕੱਠੇ ਹੋ ਕੇ ਗੁਰੂ ਗੋਰਖ ਨਾਥ ਜੀ ਉਹਨਾਂ ਦੇ ਨਾਲ ਜਿੰਨੀਆਂ ਮਹਾਨ ਹਸਤੀਆਂ, ਮਛਿੰਦਰ ਨਾਥ, ਜਲੰਧਰ ਨਾਥ, ਭੰਗਰ ਨਾਥ, ਗੋਪੀ ਚੰਦ, ਪਰਥਰੀ, ਇਹ ਅਮਰ ਹੋ ਚੁੱਕੇ, ਇਹ ਸਾਰੇ ਮਹਾਤਮਾ ਸਿੱਧ ਪੁਰਸ਼, 84 ਸਿੱਧ, 9 ਨਾਥ, ਸ੍ਰੀ ਗੋਇੰਦਵਾਲ ਸਾਹਿਬ ਗੁਰੂ ਸਾਹਿਬ ਦੇ ਦਰਬਾਰ 'ਚ ਹਾਜ਼ਰ ਹੋਏ ਨੇ। ਹਾਂਜੀ ਜਿਵੇਂ ਸਾਧ ਸੰਗਤ ਜੀ ਆਪਾਂ ਆਪਸ 'ਚ ਮਿਲਦੇ ਹਾਂ, ਕੋਈ ਬੋਲਦੇ ਹਾਂ, ਜਿਵੇਂ ਗੋਰੇ ਬੋਲਦੇ ਨੇ ਬਾਏ ਬਾਏ ਜਾਂ ਹੈਲੋ, ਹਿੰਦੂ ਬੋਲਦੇ ਰਾਮ ਰਾਮ, ਨਮਸਤੇ, ਮੁਸਲਮਾਨ ਕਹਿੰਦੇ ਸਲਾਮ, ਸਿੰਘਾਂ ਦੀ ਫਤਿਹ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਧ ਕੀ ਬੋਲਦੇ ਨੇ? ਉਹ ਕਹਿੰਦੇ ਨੇ ਆਦੇਸ਼, ਆਦੇਸ਼, ਉਹਨਾਂ ਦੀ ਨਮਸਕਾਰ, ਉਹਨਾਂ ਦੀ ਨਮਸਤੇ ਹੈ ਆਦੇਸ਼, ਆਦੇਸ਼। ਜਿਵੇਂ ਜਪਜੀ ਸਾਹਿਬ ਚਾਹੁੰਦਾ ਨਾ ਸਿੱਧਾਂ ਨਾਲ ਗੁਰੂ ਸਾਹਿਬ ਦੀ ਗੱਲ ਹੋ ਰਹੀ ਹੈ, ਆਦੇਸ਼ ਤਿਸੈ ਆਦੇਸ਼, ਆਦ ਅਨੀਦ ਅਨਾਦ ਅਨਾਹਤ ਜੁਗ ਜੁਗ ਏਕ ਹੋਵੇ। ਇਹ ਸਿੱਧਾਂ ਦਾ ਬੋਲਾ ਸੀ, ਜਦੋਂ ਮਿਲਦੇ ਸੀ ਉਹ ਕਹਿੰਦੇ ਸੀ ਆਦੇਸ਼ ਗੁਰੂ ਜੀ ਆਦੇਸ਼। ਮਹਾਰਾਜ ਕਹਿੰਦੇ ਆਓ ਸੰਤ ਜੀ, ਨਿਰੰਕਾਰ ਨੂੰ ਆਦੇਸ਼, ਉਸ ਪਰਮੇਸ਼ਰ ਨੂੰ ਆਦੇਸ਼, ਇੱਦਾਂ ਬੋਲਦੇ ਸੀ। ਤਾਂ ਸਾਰੇ ਸਿੱਧ ਗੁਰੂ ਸਾਹਿਬ ਦੀ ਸਭਾ ਵਿੱਚ ਆਏ, ਆ ਕੇ ਉਹਨਾਂ ਨੇ ਆਦੇਸ਼ ਆਦੇਸ਼ ਆਖਿਆ। ਗੁਰੂ ਸਾਹਿਬ ਜੀ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਮਿਲਦੇ ਸੀ, ਉਹਨਾਂ ਨੇ ਵੀ ਇਹਨਾਂ ਦਾ ਸਤਿਕਾਰ ਕੀਤਾ, ਇਹਨਾਂ ਨੇ ਗੁਰੂ ਸਾਹਿਬ ਦਾ ਸਤਿਕਾਰ ਕੀਤਾ। ਉਸੇ ਮਰਿਆਦਾ ਮੁਤਾਬਕ ਸ੍ਰੀ ਗੁਰੂ ਰਾਮਦਾਸ ਜੀ ਨੇ ਵੀ ਸਿੱਧਾਂ ਦਾ ਸਨਮਾਨ ਕੀਤਾ, ਆਓ ਜੀ ਨਾਥ ਜੀ, ਜੀ ਆਇਆਂ ਨੂੰ ਕੋਈ ਘਰ ਆਵੇ ਤਾਂ ਕਹਿਣਾ ਪੈਂਦਾ।
ਜਿਹੜਾ ਘਰ ਆਏ ਨੂੰ ਇੱਜ਼ਤ ਨਹੀਂ ਦੇ ਸਕਦਾ ਉਹਨੂੰ ਆਪਾਂ ਸਿਆਣਾ ਨਹੀਂ ਸਮਝਦੇ। ਆਖੋ ਸ੍ਰੀ ਵਾਹਿਗੁਰੂ। ਜਿਹੜਾ ਘਰ ਆਏ ਨੂੰ ਕੋਈ ਸਾਡੇ ਘਰ ਆ ਗਿਆ ਅਤੇ ਆਪਾਂ ਵੈਲਕਮ ਨਹੀਂ ਕਹਾਂਗੇ, ਜੀ ਆਇਆਂ ਨਹੀਂ ਕਹਾਂਗੇ, ਤਾਂ ਸਮਝਣਗੇ ਵੀ ਇਹ ਬੰਦੇ ਜਿਹੜੇ ਹਨ ਅਸੱਭਿਅ ਹਨ, ਸਿਆਣੇ ਨਹੀਂ। ਇਹਨਾਂ ਨੂੰ ਪਤਾ ਨਹੀਂ ਵੀ ਕਿਸੇ ਦੀ ਇੱਜ਼ਤ ਕਿਵੇਂ ਕਰੀਦੀ। ਗੁਰੂ ਰਾਮਦਾਸ ਜੀ ਨੇ ਸਾਰੇ ਸਿੱਧਾਂ ਨੂੰ ਆਖਿਆ, ਜੀ ਆਇਆਂ ਨੂੰ ਜੀ ਆਓ, ਨਾਥ ਜੀ ਬਹੁਤ ਕਿਰਪਾ ਕੀਤੀ, ਦਰਸ਼ਨ ਦਿੱਤੇ ਹਨ। ਇਹ ਸਾਰੇ ਸਿੱਧਾਂ ਨੂੰ ਗੁਰੂ ਰਾਮਦਾਸ ਸਾਹਿਬ ਜੀ ਆਪਣੇ ਕੋਲ ਬਿਠਾ ਲਿਆ। ਉਹ ਵੀ ਗੁਰੂ ਸਾਹਿਬ ਦੇ ਚਿਹਰੇ ਵੱਲ ਵੇਖ ਕੇ ਬੜੇ ਖੁਸ਼ ਹੋਏ, ਕਿਉਂਕਿ ਪੂਰੇ ਸਾਧੂ ਦੀ, ਪੂਰੇ ਮਹਾਂਪੁਰਸ਼ ਦੀ ਇਹ ਪਛਾਣ ਹੈ ਵੀ ਉਹਦੇ ਕੋਲ ਬਹਿੰਦੇ ਹੀ ਮਨ ਸ਼ਾਂਤ ਹੋ ਜਾਂਦਾ। ਤੁਸੀਂ ਜਿੱਦਾਂ ਦੇ ਬੰਦੇ ਕੋਲ ਵੀ ਜਾਓ, ਹਰ ਬੰਦੇ ਦੇ ਆਲੇ ਦੁਆਲੇ ਔਰਾ ਹੁੰਦਾ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ। ਜਿੱਦਾਂ ਦਾ ਕੋਈ ਬੰਦਾ, ਜਿੱਦਾਂ ਦਾ ਉਹਦਾ ਨੇਚਰ ਹੈ, ਉਹਦਾ ਸੁਭਾਅ ਹੈ, ਉਹਦਾ ਤੁਹਾਡੇ 'ਤੇ ਅਸਰ ਪੈਂਦਾ, ਉਹ ਤਰੰਗਾਂ ਛੱਡਦਾ। ਜੇ ਤੁਹਾਡੇ ਅੰਦਰ ਕੋਈ ਜ਼ਿਆਦਾ ਪਾਵਰ ਹੋਵੇ ਤਾਂ ਤੁਸੀਂ ਬਚ ਜਾਂਦੇ ਹੋ, ਜੇ ਘੱਟ ਹੋਵੇ ਤਾਂ ਉਹਦੇ ਪ੍ਰਭਾਵ ਥੱਲੇ ਆ ਜਾਂਦੇ। ਸੋ ਜਿੱਦਾਂ ਜਿੱਦਾਂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਤਾਂ ਆਪ ਪਰਮੇਸ਼ਰ ਹਨ, ਉਹਨਾਂ ਦੇ ਚਿਹਰੇ 'ਤੇ ਨੂਰ ਦੀਆਂ ਕਿਰਨਾਂ ਪਸਰ ਰਹੀਆਂ ਨੇ, ਬੜਾ ਸ਼ਾਂਤ ਸੁਭਾਅ ਹੈ, ਦੇਖ ਕੇ ਸਿੱਧ ਬੜੇ ਖੁਸ਼ ਹੋਏ, ਮਨ ਨੂੰ ਠੰਡ ਪੈ ਗਈ। ਹਾਂਜੀ। ਪਰਖਣ ਕਾਰਨ ਚਰਚਾ ਰੀਤ। ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਪਰਖਣ ਵਾਸਤੇ ਇਹਨਾਂ ਸਿੱਧਾਂ ਨੇ ਚਰਚਾ ਕਰਨੀ ਸ਼ੁਰੂ ਕੀਤੀ। ਇਹ ਕੀ ਕਰਦੇ ਸੀ? ਸਵਾਲ ਕਰਦੇ ਸੀ, ਜਿਵੇਂ ਗੁਰੂ ਨਾਨਕ ਦੇਵ ਜੀ ਦੇ ਬੜੇ ਹੀ ਸਵਾਲ ਕੀਤੇ, ਉਹ ਤਾਂ ਰਾਮ ਕਲੀ ਸਿੱਧ ਗੋਸ਼ਟ ਬਾਣੀ ਵਿੱਚ ਅਤੇ ਜਪਜੀ ਸਾਹਿਬ ਵਿੱਚ ਲਿਖੇ ਹੋਏ। ਜਪਜੀ ਸਾਹਿਬ ਵਿੱਚ ਸਿੱਧ ਪੁੱਛਦੇ ਨੇ, ਕਿਵ ਸਚਿਆਰਾ ਹੋਈ ਹੈ ਕਿਵ ਕੂੜਾ ਤੁੱਟੈ ਪਾਲ। ਹੇ ਗੁਰੂ ਜੀ, ਸਚਿਆਰ ਕਿਵੇਂ ਬਣੀਏ ਅਤੇ ਕੂੜ ਦੀ ਕੰਧ ਕਿਵੇਂ ਟੁੱਟੇ? ਅਤੇ ਮਹਾਰਾਜ ਨੇ ਜਵਾਬ ਦਿੱਤਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਇੱਦਾਂ ਹੀ ਸਿੱਧ ਗੋਸ਼ਟ ਬਾਣੀ 'ਚ ਸੈਂਕੜੇ ਸਵਾਲ ਸਿੱਧਾਂ ਨੇ ਕੀਤੇ, ਗੁਰੂ ਨਾਨਕ ਸਾਹਿਬ ਜੀ ਜਵਾਬ ਦਿੱਤੇ। ਅੱਜ ਇਹ ਸਿੱਧ ਗੁਰੂ ਰਾਮਦਾਸ ਜੀ 'ਤੇ ਸਵਾਲ ਕਰਨ ਲੱਗੇ ਹਨ। ਹਾਂਜੀ। ਬੋਲੇ ਜੇ ਮੁੱਖ ਸਿੱਧ ਬਨੀਤ। ਜਿਹੜੇ ਇਹਨਾਂ 'ਚੋਂ ਮੁਖੀ ਸਿੱਧ ਸਨ, ਵੱਡੇ ਸਨ, ਉਹ ਬੜੇ ਪ੍ਰੇਮ ਨਾਲ ਬੇਨਤੀ ਕਰਦੇ ਹਨ, ਸ੍ਰੀ ਗੁਰੂ ਤੁਮਰੀ ਸੰਗਤ ਵਿਖਾ। ਹੇ ਗੁਰੂ ਜੀ, ਤੁਹਾਡੀ ਸੰਗਤ ਦੇ ਵਿੱਚ ਕੋਈ ਅਸ਼ਟਾਂਗ ਯੋਗ ਨਹੀਂ ਸਿੱਖਦਾ। ਸਾਧ ਸੰਗਤ ਜੀ, ਯੋਗ ਦਾ ਮਤਲਬ ਹੁੰਦਾ ਹੈ ਜੁੜਨਾ, ਅਸ਼ਟਾਂਗ ਦਾ ਮਤਲਬ ਹੁੰਦਾ ਅੱਠ ਅੰਗ, ਜੁੜਨ ਦੇ ਅੱਠ ਤਰੀਕੇ। ਅੱਠ ਅੰਗ ਨੇ ਯੋਗ ਦੇ, ਯਮ, ਨਿਯਮ, ਪ੍ਰਾਣਾਯਾਮ, ਪ੍ਰਤਿਹਾਰ, ਧਿਆਨ, ਧਾਰਨਾ, ਸਮਾਧੀ। ਇਹ ਜਿਹੜੇ ਅੱਠ ਤਰੀਕੇ ਨੇ, ਇਹ ਗੁਰੂ ਨਾਨਕ ਦੇਵ ਦੇ ਮਤ ਵਿੱਚ ਕੋਈ ਸਿੱਖਦਾ ਨਹੀਂ, ਤੁਹਾਡੇ ਮਤ ਵਿੱਚ ਕੋਈ ਸਿੱਖਦਾ ਨਹੀਂ। ਹਾਂਜੀ। ਅਤੇ ਗੁਰੂ ਜੀ, ਯੋਗ ਤੋਂ ਬਿਨਾਂ ਮਨ ਨਹੀਂ ਟਿਕਦਾ, ਜੇ ਯੋਗ ਕਰੇ ਤਾਂ ਹੀ ਮਨ ਟਿਕਦਾ। ਔਰ ਮਨ ਟਿਕੇ ਤੋਂ ਬਿਨਾਂ ਆਤਮਾ ਦੇ ਦਰਸ਼ਨ ਨਹੀਂ ਹੁੰਦੇ। ਜੇ ਮਨ ਬਾਹਰ ਭਟਕ ਰਿਹਾ ਅਤੇ ਆਤਮਾ ਦੇ ਦਰਸ਼ਨ ਕਿਵੇਂ ਕਰੋਗੇ? ਇਸ ਕਰਕੇ ਗੁਰੂ ਜੀ, ਤੁਹਾਡੇ ਮਤ ਵਿੱਚ ਲੋਕਾਂ ਦਾ ਮਨ ਕਿਵੇਂ ਟਿਕਦਾ ਹੋਣਾ? ਯੋਗ ਨਹੀਂ ਕਰਦੇ ਤੁਹਾਡੇ ਸਿੱਖ? ਯੋਗ ਤੋਂ ਬਿਨਾਂ ਮਨ ਨਹੀਂ ਟਿਕਦਾ, ਟਿਕੇ ਹੋਏ ਮਨ ਤੋਂ ਬਿਨਾਂ ਆਤਮਾ ਦੇ ਦਰਸ਼ਨ ਨਹੀਂ ਹੁੰਦੇ। ਆਤਮਾ ਜਾਣੇ ਬਿਨਾਂ ਨਾ ਜੁਗਤ। ਜਿੰਨਾ ਚਿਰ ਆਤਮਾ ਨੂੰ ਨਹੀਂ ਜਾਣਦਾ, ਉਹਨਾਂ ਚਿਰ ਜੁਗਤੀ ਨਹੀਂ ਪ੍ਰਾਪਤ ਹੁੰਦੀ। ਜੁਗਤ ਬਿਨਾਂ ਕਿਵੇਂ ਹੋਵੇ ਨਾ ਮੁਕਤ। ਜੁਗਤੀ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ। ਜੁਗਤ ਬਿਨਾਂ ਕਿਵੇਂ ਹੋਏ ਨਾ ਮੁਕਤ। ਬਿਨਾਂ ਜੁਗਤੀ ਦੇ ਮੁਕਤੀ ਨਹੀਂ ਹੁੰਦੀ, ਮੁਕਤੀ ਤਾਂ ਜੁਗਤੀ ਨਾਲ ਹੁੰਦੀ। ਗੁਰੂ ਜੀ, ਅਤੇ ਤੁਹਾਡੇ ਪੰਥ ਵਿੱਚ ਜੁਗਤੀ ਕਿਵੇਂ ਸਿੱਖਣਗੇ ਜੇ ਯੋਗ ਤਾਂ ਕਰਦੇ ਕੋਈ ਨਹੀਂ? ਸਾਧਨਾ ਤਾਂ ਕਰਦੇ, ਨਾ ਆਸਣ ਕਰਦੇ, ਨਾ ਪ੍ਰਾਣਾਯਾਮ ਕਰਦੇ ਹੈ, ਨਾ ਪ੍ਰਤਿਹਾਰ, ਨਾ ਧਿਆਨ, ਨਾ ਧਾਰਨਾ, ਨਾ ਸਮਾਧੀ। ਇਸ ਕਰਕੇ ਤੁਹਾਡੇ ਮਤ ਵਿੱਚ ਮੁਕਤੀ ਕਿਵੇਂ ਕਰਦੇ? ਹਾਂਜੀ। ਮੁਕਤ ਬਿਨਾਂ ਬੰਧਨ ਮਹਿ ਰਹੈ। ਜਿੰਨਾ ਚਿਰ ਜੀਵ ਦੀ ਮੁਕਤੀ ਨਹੀਂ ਹੁੰਦੀ, ਇਹ ਜਨਮ ਮਰਨ ਦੇ ਬੰਧਨ 'ਚ ਪਿਆ ਰਹਿੰਦਾ ਹੈ। ਸਿੱਖੀ ਮੈਂ ਕਿਆ ਲਹਾ। ਤਾਂ ਤੁਹਾਡੀ ਸਿੱਖੀ ਦਾ ਫਿਰ ਕੀ ਫਾਇਦਾ ਹੋਇਆ ਗੁਰੂ ਜੀ? ਜੇ ਤੁਹਾਡੇ ਸਿੱਖਾਂ ਦੀ ਮੁਕਤੀ ਨਾ ਹੋਈ ਤਾਂ ਇਹ ਸਿੱਖ ਫਿਰ ਕੀ ਕਰਨਗੇ? ਤੋ ਆਪਣੇ ਸਿੱਖਾਂ ਨੂੰ ਮੁਕਤੀ ਦੇਣ ਲਈ
ਤੁਸੀਂ ਜੋਗ ਦੀ ਜੁਗਤੀ ਨਹੀਂ ਸਿਖਾਈ। ਇਹ ਸ਼ੰਕਾ ਹਮਰੇ ਮਨ ਮਾਹੀ। ਹੇ ਗੁਰੂ ਜੀ, ਇਹ ਸਾਡੇ ਮਨ 'ਚ ਸ਼ੰਕਾ ਹੈ, ਇਹ ਕਿਰਪਾ ਕਰਕੇ ਕੱਢੋ ਵੀ ਤੁਹਾਡੇ ਸਿੱਖ ਯੋਗ ਤਾਂ ਕਰਦੇ ਨਹੀਂ, ਅਸ਼ਟਾਂਗ ਯੋਗ ਦੀ ਸਾਧਨਾ ਸਾਧਦੇ ਨਹੀਂ, ਇਹਨਾਂ ਦੀ ਮੁਕਤੀ ਕਿਵੇਂ ਹੋਵੇਗੀ, ਇਹਨਾਂ ਦਾ ਕਲਿਆਣ ਕਿਵੇਂ ਹੋਵੇਗਾ, ਇਹਨਾਂ ਦਾ ਮਨ ਕਿਵੇਂ ਟਿਕੇਗਾ, ਟਿਕੇ ਹੋਏ ਮਨ ਤੋਂ ਬਿਨਾਂ ਆਤਮਾ ਦੇ ਦਰਸ਼ਨ ਨਹੀਂ ਹੁੰਦੇ, ਇਹਨਾਂ ਨੂੰ ਕਿਵੇਂ ਹੋਣਗੇ, ਇਹ ਸਾਰੀ ਸਾਡੇ ਮਨ ਵਿੱਚ ਸ਼ੰਕਾ ਹੈ, ਕਿਰਪਾ ਕਰਕੇ ਇਹਦਾ ਉੱਤਰ ਦਿਓ। ਹਾਂਜੀ, ਸਿੱਖੀ ਧਾਰ ਪੀਤ ਕੁਛ ਨਾਹੀ। ਤੁਹਾਡੇ ਗੁਰੂ ਦੀ ਸਿੱਖੀ ਧਾਰਨ ਦਾ ਕੋਈ ਫਾਇਦਾ ਨਹੀਂ, ਕਿਉਂ ਜੇ ਸਿੱਖ ਬਣ ਕੇ ਮੁਕਤੀ ਨਾ ਹੋਈ ਫਿਰ ਸਿੱਖ ਬਣਨ ਦਾ ਕੀ ਫਾਇਦਾ। ਮਹਾਰਾਜ, ਤੁਸੀਂ ਮੁਕਤੀ ਕਿਵੇਂ ਕਰਾਓਗੇ, ਯੋਗ ਤੋਂ ਬਿਨਾਂ ਤਾਂ ਮੁਕਤ ਹੁੰਦੀ। ਸਾਧ ਸੰਗਤ ਜੀ, ਇਹ ਸਾਰੇ ਹੀ ਸਿੱਧ ਜਿਹੜੇ ਹਨ, ਜਦੋਂ ਵੀ ਗੁਰੂ ਸਾਹਿਬਾਂ ਨੂੰ ਮਿਲਦੇ ਰਹੇ ਉਦੋਂ ਹੀ ਆਪਣੇ ਯੋਗ ਦਾ ਪ੍ਰਚਾਰ ਕਰਦੇ ਰਹੇ, ਇਹੀ ਕਹਿੰਦੇ ਰਹੇ ਵੀ ਤੁਸੀਂ ਯੋਗ ਮਤ ਧਾਰਨ ਕਰ ਲਓ। ਉਹ ਜਿਵੇਂ ਕਹਾਵਤ ਹੈ ਨਾ, ਆਪਣੇ ਆਪਣੇ ਪੰਥ ਕੀ ਸਭੀ ਮਨਾਵੇਂ ਖੈਰ, ਆਪਣੇ ਆਪਣੇ ਪੰਥ ਦੀ ਸਾਰੇ ਹੀ ਖੈਰ ਮਨਾਉਂਦੇ ਵੀ ਸਾਡਾ ਹੀ ਪ੍ਰਚਾਰ ਹੋਵੇ। ਪਰ ਗੁਰੂ ਨਾਨਕ ਸਾਹਿਬ ਜੀ ਇਹਨਾਂ ਤੋਂ ਉੱਪਰ ਉੱਠ ਕੇ ਕਹਿੰਦੇ ਆ, ਮੰਨਿਆ ਮੱਘ ਨਾ ਚੱਲੇ ਪੰਥ, ਜਿਹੜਾ ਪਰਮੇਸ਼ੁਰ ਦੇ ਨਾਮ ਨੂੰ ਮੰਨਦਾ ਹੈ ਉਹਨੂੰ ਕਿਸੇ ਦੇ ਦੱਸੇ ਰਾਹ 'ਤੇ ਚੱਲਣ ਦੀ ਲੋੜ ਨਹੀਂ ਰਹਿੰਦੀ, ਨਾਮ ਦੇ ਨਾਲ ਆਪੇ ਹੀ ਸਾਰੇ ਰਸਤੇ ਬਣ ਜਾਂਦੇ ਹਨ। ਪਰ ਸਿੱਧ ਜਦੋਂ ਵੀ ਆਉਂਦੇ ਇਹੀ ਗੱਲ ਛੇੜ ਦਿੰਦੇ, ਹਰ ਇੱਕ ਗੁਰੂ ਦੇ ਕੋਲ ਆਏ ਨੇ, ਗੁਰੂ ਨਾਨਕ ਸਾਹਿਬ ਕੋਲ ਵੀ ਆਏ ਨੇ, ਸਤਿਗੁਰੂ ਅੰਗਦ ਦੇਵ ਜੀ ਕੋਲ ਵੀ ਆਏ ਨੇ, ਗੁਰੂ ਅਮਰਦਾਸ ਜੀ ਕੋਲ ਵੀ ਆਏ, ਉਦੋਂ ਵੀ ਇਹਨਾਂ ਨੇ ਯੋਗ ਮਤ ਦਾ ਪ੍ਰਚਾਰ ਕੀਤਾ ਵੀ ਤੁਸੀਂ ਸਿੱਖਾਂ ਨੂੰ ਯੋਗ ਨਹੀਂ ਸਿਖਾਉਂਦੇ, ਯੋਗ ਸਿਖਾਓ, ਪ੍ਰਾਣਾਯਾਮ ਸਿਖਾਓ, ਕਿਵੇਂ ਸਵਾਸ ਰੋਕਣੇ ਆ, ਕਿਵੇਂ ਚੜ੍ਹਾਉਣੇ ਆ, ਕੁੰਭਕ ਕਿਵੇਂ ਕਰਨੇ ਆ, ਰੇਚਕ ਕਿਵੇਂ ਕਰਨੇ ਆ, ਪੂਰਕ ਕਿਵੇਂ ਕਰਨੇ, ਅਤੇ ਇਹੜਾ ਪਿੰਗਲਾ ਸੁਖਮਨਾ ਨਾੜੀਆਂ ਦਾ ਭੇਦ ਕੀ ਹੈ, ਅਤੇ ਆਸਣ ਕਿਹੜੇ ਹਨ, ਪਦਮ ਆਸਣ, ਸਿੱਧ ਆਸਣ, ਹੋਰ 84 ਆਸਣ, ਅਤੇ ਫਿਰ ਇਹ ਵੀ ਦੱਸਦੇ ਵੀ ਤੁਸੀਂ ਆਪਣੇ ਸਿੱਖਾਂ ਨੂੰ ਸਮਾਧੀ ਲਾਉਣੀ ਸਿਖਾਓ, ਧਿਆਨ ਲਾਉਣਾ ਸਿਖਾਓ, ਧਾਰਨਾ ਲਾਓ। ਇਹ ਸਾਰੀਆਂ ਗੱਲਾਂ ਗੁਰੂ ਸਾਹਿਬਾਂ ਨਾਲ ਕਰਿਆ ਕਰਦੇ ਸੀ। ਹੁਣ ਗੁਰੂ ਰਾਮਦਾਸ ਕੋਲ ਵੀ ਆਏ ਇਹੀ ਗੱਲ ਕਹਿੰਦੇ ਕਿ ਗੁਰੂ ਜੀ, ਤੁਹਾਡੇ ਸਿੱਖਾਂ ਦੀ ਮੁਕਤੀ ਨਹੀਂ ਹੋਣੀ, ਕਿਉਂ ਤੁਸੀਂ ਆਪਣੇ ਸਿੱਖਾਂ ਨੂੰ ਯੋਗ ਨਹੀਂ ਸਿਖਾਇਆ। ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਇਹਨਾਂ ਸਿੱਧਾਂ ਦਾ ਸਵਾਲ ਸੁਣ ਕੇ ਜਵਾਬ ਦਿੰਦੇ ਹਨ। ਮਹਾਰਾਜ ਕਹਿੰਦੇ, ਨਾਥ ਜੀ, ਤੁਸੀਂ ਜਿਸ ਚੀਜ਼ ਦੇ ਆਸਰੇ ਯੋਗ ਕਰਦੇ ਹੋ, ਤੁਹਾਡਾ ਯੋਗ ਜਿਹਦੇ ਆਸਰੇ 'ਤੇ ਚੱਲਦਾ ਹੈ, ਉਹ ਸਾਨੂੰ ਅਸੀਂ ਫੜ ਲਿਆ ਹੈ। ਅਸਲ ਜਿਹੜਾ ਨੁਕਤਾ ਹੈ, ਇੱਕ ਨੁਕਤਾ, ਉਹ ਕੀ ਹੈ, ਉਹ ਹੈ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਯੋਗ ਬਣਿਆ ਤੇਰਾ ਕੀਰਤਨ ਗਾਈ। ਜਦੋਂ ਵਾਹਿਗੁਰੂ ਦੀ ਸਿਫਤ ਕਰੀਦੀ ਹੈ, ਪਰਮਾਤਮਾ ਦਾ ਨਾਮ ਜਪੀਦਾ, ਆਪੇ ਹੀ ਯੋਗ ਬਣ ਜਾਂਦਾ। ਤੋ ਸਾਡੇ ਮਤ ਵਿੱਚ ਨਾਮ ਹੀ ਸਾਰਾ ਕੁਝ ਹੈ, ਨਾਮ ਦੀ ਸਾਧਨਾ ਕਰਨੀ ਪੈਂਦੀ ਹੈ। ਨਾਮ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਸੌਂਦਿਆਂ ਜਾਗਦਿਆਂ, ਤੁਰਦਿਆਂ ਖਾਂਦਿਆਂ ਪੀਂਦਿਆਂ, ਵਾਹਿਗੁਰੂ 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 ਵਾਹਿਗੁਰੂ। ਜਦੋਂ ਜਪਾਂਗੇ ਤਾਂ ਯੋਗ ਬਣ ਜਾਏਗਾ, ਵਾਹਿਗੁਰੂ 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 ਵਾਹਿਗੁਰੂ। ਕਦੀ ਦਾ ਧਿਆਨ ਟਿਕੇਗਾ, ਤੀਰ ਚਲਾਈ ਜਾਓ, ਕਦੀ ਨਾ ਕਦੀ ਤਾਂ ਨਿਸ਼ਾਨੇ 'ਤੇ ਵੱਜੇਗਾ। ਆਖੋ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਇਹ ਕੰਮ ਗੁਰੂ ਨਾਨਕ ਸਾਹਿਬ ਨੇ ਦੱਸਿਆ, ਕਲਯੁਗ ਦੇ ਵਿੱਚ ਇਹ ਸੌਖਾ ਸਾਰੇ ਹੀ ਕਰ ਸਕਦੇ, ਗ੍ਰਿਸਤੀ ਵੀ ਕਰ ਸਕਦੇ, ਤਿਆਗੀ ਵੀ ਕਰ ਸਕਦੇ। ਹਾਂਜੀ, ਤਿਸਕੋ ਸਿਮਰਤ ਨਿਸ ਦਿਨ ਚਿੱਤ ਮੈਂ। ਹੇ ਸੰਤ ਜੀ, ਅਸੀਂ ਉਸ ਨਾਮ ਦਾ ਹੀ ਆਸਰਾ ਲਿਆ, ਨਾਮ ਨੂੰ ਹੀ ਜਪਦੇ ਹਾਂ। ਕਲਯੁਗ ਦੇ ਵਿੱਚ ਨਾਮ ਨਾਲ ਹੀ ਉਧਾਰ ਹੋਣਾ ਹੈ। ਜਦੋਂ ਸੰਸਾਰ ਦੇ ਵਿੱਚ ਨਾਮ ਜਪਦਾ ਕੋਈ ਤਾਂ ਉਹਦੇ ਅੰਦਰ ਪ੍ਰੇਮਾ ਭਗਤੀ ਜਾਗਦੀ ਹੈ। ਇੱਕ ਦਿਨ ਨਹੀਂ ਹੁੰਦਾ ਕੰਮ, ਹੌਲੇ ਹੌਲੇ ਹੁੰਦਾ।
सत्संग जी कोई भी चीज़ है एक दिन नहीं होंगी, टाइम तो लगता, किसी नूं महीना लगता, किसी नूं साल लगता, किसी नूं 10 साल लगते हैं, किसी नूं 20 साल लगते हैं, किसी नूं 1 जन्म लगता, किसी नूं 2 जन्म लगते हैं, किसी नूं 10 जन्म लगते हैं, पर गल बनती है काम करें ही। कोई भी चीज़ है तुसीं सिखते हो, सिखते सिखते सिख जाते हो। ਵਾਹਿਗੁਰੂ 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 ਵਾਹ ਜਪਦਿਆਂ ਜਪਦਿਆਂ ਪ੍ਰੇਮਾ ਭਗਤੀ ਪੈਦਾ ਹੁੰਦੀ, ਪ੍ਰੇਮ ਪੈਦਾ ਹੁੰਦਾ, ਪਰਮੇਸ਼ੁਰ ਦਾ ਪਿਆਰ ਪੈਦਾ ਹੁੰਦਾ ਮਨ ਵਿੱਚ। ਹਾਂਜੀ, ਪਰ ਵਸਤ ਮਹਿ ਬੇਤੀ ਨਾ ਲਾਭ ਹੈ, ਹੋਰ ਕਿਸੇ ਵਸਤੂ 'ਚ ਬਿਰਤੀ ਨਹੀਂ ਲੱਗਦੀ, ਹੋਰ ਕਿਸੇ ਚੀਜ਼ ਵਿੱਚ ਧਿਆਨ ਨਹੀਂ ਲੱਗਦਾ। ਹਾਂਜੀ, ਨਿਧ ਸਿੱਧ ਬਹੁ ਅਜ਼ਮਤ ਦਿਖ ਰਾਵਤ। ਅਤੇ ਸੰਤ ਜੀ, ਜਿਹੜੀ ਤੁਸੀਂ ਯੋਗ ਸਾਧਨਾ ਕਰਦੇ ਹੋ ਉਹਦੇ ਨਾਲ ਤੁਹਾਡੇ ਜਿਹੜੇ ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਕਰਾਮਾਤਾਂ ਆ ਜਾਂਦੀਆਂ, ਅਤੇ ਫਿਰ ਤੁਸੀਂ ਉਹ ਕਰਾਮਾਤਾਂ ਲੋਕਾਂ ਨੂੰ ਦਿਖਾਉਣ ਲੱਗ ਪੈਂਦੇ ਹੋ। ਪਰਮਾਤਮਾ ਵੱਲ ਜਾਂ ਮੁਕਤੀ ਵੱਲ ਤਾਂ ਜਾਣ ਜਾਂਦੇ ਘੱਟ ਹੋ, ਤੁਸੀਂ ਲੋਕ ਰਿੱਧੀਆਂ ਸਿੱਧੀਆਂ ਦਿਖਾ ਕੇ ਆਪਣੀ ਪੂਜਾ ਪ੍ਰਤਿਸ਼ਠਾ ਵਿੱਚ ਹੀ ਲੱਗੇ ਰਹਿੰਦੇ ਹੋ। ਹੇ ਸੰਤ ਜੀ, ਹੇ ਜੋਗੀ ਜੀ, ਤੁਸੀਂ ਆਪਣੀ ਵਡਿਆਈ ਵਧਾਉਂਦੇ ਦੁਨੀਆਂ 'ਚ ਵੀ, ਸਾਡੇ ਚੇਲੇ ਵਧਣ, ਲੋਕ ਕਹਿਣ ਵੀ ਬੜੇ ਵੱਡੇ ਨਾਥ, ਬੜੇ ਵੱਡੇ ਸਿੱਧ, ਬੜੇ ਵੱਡੇ ਕਰਾਮਾਤੀ, ਇਹ ਤੁਹਾਨੂੰ ਭਰਮ ਪਿਆ ਹੋਇਆ ਵੀ ਆਪਾਂ ਲੋਕਾਂ ਨੂੰ ਆਪਣੇ ਚੇਲੇ ਵੱਧ ਤੋਂ ਵੱਧ ਬਣਾਈਏ। ਹਾਂਜੀ, ਸਾਡੇ ਗੁਰੂ ਕੇ ਸਿੱਖਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਰਿੱਧੀਆਂ ਸਿੱਧੀਆਂ ਦੇ ਚੱਕਰ 'ਚ ਨਹੀਂ ਪੈਣ ਦਿੱਤਾ, ਬਲਕਿ ਮਹਾਰਾਜ ਨੇ ਆਖਿਆ ਰਿੱਧ ਸਿੱਧ ਅਵਰਾ ਸਾਧ, ਰਿੱਧੀਆਂ ਸਿੱਧੀਆਂ ਫੋਕਾ ਸਵਾਦ ਹੈ, ਇਹ ਪਰਮਾਤਮਾ ਦੇ ਨੇੜੇ ਨਹੀਂ ਜਾਣ ਦਿੰਦੀਆਂ, ਦੂਜੇ ਪਾਸੇ ਲੈ ਜਾਂਦੀਆਂ, ਇਹਦੇ ਨਾਲ ਜਨਮ ਮਰਨ ਦਾ ਚੱਕਰ ਪੈ ਜਾਂਦਾ, ਹੋਰ ਦੁੱਖ ਭੋਗਣੇ ਪੈਂਦੇ ਹੈ। ਇਸ ਕਰਕੇ ਗੁਰੂ ਕਾ ਸਿੱਖ ਰਿੱਧੀਆਂ ਸਿੱਧੀਆਂ ਵੱਲ ਨਹੀਂ ਜਾਂਦਾ, ਉਹ ਨਾਮ ਉੱਤੇ ਆਪਣਾ ਮਨ ਟਿਕਾਉਂਦਾ ਹੈ। ਭੂਲ ਜਾਤ ਸਿਵ ਹੀ ਸੁਧ ਘਟਕੀ, ਜਦੋਂ ਨਾਮ ਜਪਦਾ ਹੈ ਉਹਨੂੰ ਇਸ ਸਰੀਰ ਦੀ ਸੁੱਧ ਬੁੱਧ ਭੁੱਲ ਜਾਂਦੀ। ਨਾਮ ਜਪਦਿਆਂ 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 ਇੱਕ ਦਿਨ ਇਹੋ ਜਿਹੀ ਅਵਸਥਾ ਆਉਣੀ ਹੈ, ਇਹ ਸਰੀਰ ਭੁੱਲ ਜਾਣਾ ਵੀ ਮੈਂ ਸਰੀਰ ਹਾਂ। ਅਜੇ ਤਾਂ ਅਸੀਂ ਆਪਣੇ ਆਪ ਨੂੰ ਸਰੀਰ ਸਮਝੀ ਬੈਠੇ ਹਾਂ ਵੀ ਅਸੀਂ ਫਲਾਣਾ ਸਿੰਘ ਹਾਂ, ਮੇਰਾ ਨਾਮ ਸੱਜਣ ਸਿੰਘ ਹੈ, ਮੇਰਾ ਨਾਂ ਗੱਜਣ ਸਿੰਘ ਹੈ, ਮੇਰਾ ਨਾਂ ਇਹ ਗੁਰਮੁਖ ਸਿੰਘ ਹੈ, ਮੇਰਾ ਨਾਮ ਸੰਤ ਸਿੰਘ ਹੈ, ਮੈਂ ਫਲਾਣਾ ਬੰਦਾ, ਇੰਨਾ ਮੋਟਾ, ਇੰਨਾ ਪਤਲਾ, ਇੰਨਾ ਲੰਮਾ, ਇੰਨਾ, ਇਹ ਚੀਜ਼ ਨੂੰ ਆਪਣਾ ਸਰੂਪ ਮੰਨੀ ਬੈਠੇ, ਇਹ ਤਾਂ ਮਿੱਟੀ ਹੈ, ਇਹ ਕਹਿੰਦਾ ਇਹ ਤਾਂ ਸਾਡਾ ਸਰੂਪ ਨਹੀਂ ਹੈ, ਇਹ ਤਾਂ ਕਿਰਾਏ ਦਾ ਮਕਾਨ ਹੈ, ਇਹਨੂੰ ਤਾਂ ਆਪਾਂ ਛੱਡ ਜਾਣਾ। ਜਿਹੜੀ ਚੀਜ਼ ਅਸਲੀ ਹੈ ਉੱਥੇ ਪਹੁੰਚਣਾ ਹੈ, ਉਹ ਨਾਮ ਜਪ ਕੇ ਸਿਮਰਨ ਕਰਕੇ ਆਤਮਾ ਤੱਕ ਪਹੁੰਚਿਆ ਜਾਂਦਾ, ਆਤਮਾ ਦੇ ਦਰਸ਼ਨ ਕੀਤੇ ਜਾਂਦੇ। ਹਾਂਜੀ, ਮਹਾਰਾਜ ਕਹਿੰਦੇ ਗੁਰੂ ਨਾਨਕ ਦਾ ਸਿੱਖ ਨਾਮ ਜਪਦਾ ਵਾਹਿਗੁਰੂ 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 ਉਹਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ, ਹਰ ਵੇਲੇ ਉਹਦੀ ਯਾਦ ਵਿੱਚ ਰਹਿੰਦਾ, ਉਹਦੇ ਸਿਮਰਨ ਵਿੱਚ ਰਹਿੰਦਾ। ਹਾਂਜੀ, ਜਦੋਂ ਉਹਦੀ ਬਿਰਤੀ ਸਥਿਰ ਹੋ ਜਾਂਦੀ, ਟਿਕ ਜਾਂਦੀ, ਉਹਨੂੰ ਨਜ਼ਰ ਆਉਂਦਾ ਵੀ ਟਿਕ ਗਿਆ ਮਨ। ਹਾਂਜੀ, ਉਹਦੇ 'ਤੇ ਪਰਮੇਸ਼ੁਰ ਦੀ ਕਿਰਪਾ ਤਤਕਾਲ ਹੀ ਹੋ ਜਾਂਦੀ, ਟਿੱਕੀ ਹੋਈ ਬਿਰਤੀ 'ਤੇ ਸਤਸੰਗ ਦੀ ਕਿਰਪਾ ਹੋਣੀ ਹੋਣੀ। ਮੀਂਹ ਤਾਂ ਪੈਂਦਾ ਹੀ ਰਹਿੰਦਾ, ਬਾਲਟੀ ਸਿੱਧੀ ਕਰਨ ਦੀ ਲੋੜ ਹੈ, ਬਾਲਟੀ ਮੁੱਧੀ ਪਈ ਤਾਂ ਫਿਰ ਤਾਂ ਨਹੀਂ ਭਰਨੀ, ਅਤੇ ਜੇ ਬਾਲਟੀ ਸਿੱਧੀ ਹੈ ਤਾਂ ਮੀਂਹ ਤਾਂ ਪੈ ਰਿਹਾ, ਭਰ ਜਾਣੀ ਹੈ। ਬਸ ਸਾਡੀ ਬਿਰਤੀ ਦੀ ਬਾਲਟੀ ਹੈ ਜਿਹੜੀ ਮੁੱਧੀ ਹੋਈ ਪਈ ਖਾਲੀ ਰਹਿੰਦੀ ਹੈ, ਜਦੋਂ ਸਾਡੀ ਬਿਰਤੀ ਦਾ ਭਾਂਡਾ ਸਿੱਧਾ ਹੋ ਗਿਆ ਤਾਂ ਭਰ ਜਾਂਦਾ, ਉਹਦੀ ਬਖਸ਼ਿਸ਼ ਤਾਂ ਹੋ ਰਹੀ ਹਰ ਵੇਲੇ, ਗੁਰੂ ਤਾਂ ਸਦਾ ਹੀ ਕਿਰਪਾ ਕਰ ਰਿਹਾ। ਤਾਂ ਬਿਰਤੀ ਟਿਕ ਜਾਵੇ, ਬਸ ਹੁਣ ਕਥਾ ਸੁਣ ਰਹੇ ਹਾਂ, ਕੀਰਤਨ ਸੁਣ ਰਹੇ ਹਾਂ, ਮਨ ਸਾਡਾ ਬਾਹਰ ਗਿਆ ਹੋਇਆ ਅਤੇ ਉਹ ਕਥਾ ਕੀਰਤਨ ਕੀ ਕਰੇਗਾ। ਅਤੇ ਜੇ ਮਨ ਟਿਕ ਗਿਆ ਵਾਹਿਗੁਰੂ ਵਾਹਿਗੁਰੂ, ਹੁਣ ਇਸ ਵਾਸਤੇ ਸਾਧ ਸੰਗਤ ਜੀ ਨਾਮ ਜਪਣਾ ਪੈਂਦਾ, ਕਿਉਂਕਿ ਲੋਕ ਪੁੱਛਦੇ ਹੈ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ। ਬਹੁਤ ਸਾਰੇ ਲੋਕਾਂ ਨੂੰ ਡਾਊਟ ਹੈ ਵੀ ਹਰ ਵੇਲੇ ਤੁਰਦੇ ਫਿਰਦੇ ਵਾਹਿਗੁਰੂ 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 ਕਰੀ ਜਾਂਦਾ ਕੀ ਫਾਇਦਾ ਕਹਿੰਦੇ। ਫਾਇਦਾ ਤਾਂ ਕਰਕੇ ਪਤਾ ਲੱਗੇਗਾ, ਜਿਹੜਾ ਹੁਣ ਕੀਰਤਨ ਸੁਣਦੇ ਹਾਂ, ਪਾਠ ਸੁਣਦੇ ਹਾਂ, ਮਨ ਇੱਧਰ ਉੱਧਰ ਜਾਂਦਾ ਫਿਰ ਨਹੀਂ ਜਾਏਗਾ। ਆਖੋ ਸ੍ਰੀ ਵਾਹਿਗੁਰੂ।
ये करके देख लो, जिहड़ा भी काम करोगे तुहाडा मन उस काम च होवेगा, एकाग्र होवेगा, टेंशन चिंता इधर उधर दी मुकेगी। तां गुरु साहब कहिंदे वी नाम जपो। नाम जपण नाल फिर अगे होर कई गल्लां ने, इह तां इक फायदा है ना, नाम जपण दीआं बरकतां दसियां थोड़ा जा सकदियां ने, वी कल्ला इक्को ही फायदा, इन्नी गल नहीं, बड़े फायदे ने। वह फिर अकाल पुरख का स्वरूप ही साक्षात हो जाता, परमात्मा के दर्शन हो जाते हैं। गुरु रामदास जी दस रहे ने, हाँ जी, महाराज कहते जो बिरती टिक जाती है तो फिर ज्ञान सौखा ही हो जाता है। आत्म ज्ञान अचल जब पाव है, जो आत्म ज्ञान हो जाता बिरती अचल हो जाती है, उसके स्वरूप लीनता हो जाती है। फिर इदा लगता है रस्सी च सप है, भाव यह सारा जगत जिम्मे रस्सी च सप दिसदा, हुंदा नहीं पर दिसदा, रस्सी सच्ची हुंदी है सप दिसदा। फिर यह ज्ञान हुंदा भी आत्मा ही सब कुछ है, मेरे अंदर ये सारा जगत कल्पत है, जिम्मे रस्सी च जगत कल्पत है, सप कल्पत हुंदा ना, आपां कल्पना कर लें भी हाय सप सप तो करता, रस्सी तो किसी को डंग मार दी नहीं, पर कल्पना कर ली, दिमाग सोच लिया भी हाय ये तो सप है। जदों दीवा बाल के देखते हैं टार्च का जा कोई लाइट जगा के भी रस्सी है, फिर कहते कोई डर नहीं है, तो एवें ही सीगा, एवें सुपना ही सीगा झूठा। संसार हुण दिसदा है पर फिर नहीं दिसदा, जदों परमात्मा दिस जाता है फिर जगत नहीं दिसदा। जब हम होते तब तू नाही, अब तू ही मैं नाही। हाँ जी, मृग तृष्णा को नीके जानी, कहते फिर मृग तृष्णा जिमें साध संगत जी रेते वाली धरती से सूरज दिरण पिरण लगता भी पानी होगा, रेता चमकता वो पानी समझ के दौड़ा, वो होर अगे होर अगे होर अगे दौड़ी जाता दौड़ी जाता। इंसान भी सारी उम्र कल सुखी होवांगे, अगे सुख होवांगा, आठ काम हो गया फिर सुखी होवांगे, सारी उम्र इस तरह ही लंघ जाती है। इहनू मिर्ग तृष्णा कहिंदे, संसार दे पिछ दौड़ भज जिहड़ी है इहनू कहिंदे मिर्ग तृष्णा, जो झूठो ये जग देख तास उठता है। तो जदों ज्ञान हो गया भी यह तां एवें रेता ही चमकदा, पानी पूनी है कोई नहीं, छड्डो परे नूं, फिर बंदे नूं ज्ञान हो जांदा है, संसार झूठा दिसदा। हाँ जी, नह दौर है मृग मन हित पानी, फिर वो मन रूपी हिरण दौड़दा नहीं पानी वास्ते, कि पानी है ही नहीं, संसार च सुख है ही नहीं। उदा आपां सारिआं नूं भुलेखा है पै रहा है, इन्हें समझ लेना भी कोई कथा कर रहा जां कोई कथा सुन रहा, सानू सारिआं नूं ये प्रॉब्लम है भी सानू इदां लगदा भी संसार सुख देवेगा, अगे आपां सुखी हो जाएंगे, आने वाले टाइम च अपना सारा काम ठीक हो जाएगा, पर यह जदों से जमया उदों का ही आप पहली क्लास स्कूल बच्चा जाता कहता बस आ पहली क्लास औखी सौखी पास कर लव फिर ठीक हो जाएगा, फिर दूजी आ जाती है, दूजा लैवल करता, तीजी आ जी, पंजवीं करता कहता प्राइमरी तो बाद हूँ मिडल स्कूल चला गया, वो मिडल क्लास कर लिया, फिर हाई स्कूल प्रॉब्लम, फिर अगर कॉलेज है, फिर यूनीवर्सिटी है, उदू बाद कोई व्यापार करे, कोई खेती करे, कोई नौकरी करे, रोज़ नित नवी मुसीबत सामने खड़ी, कहना आ हल हो जाए फिर ठीक है, पर वो कदी भी नहीं गल मुकदी, कदी भी शांति सुख टिका नहीं मिलता, कि इदा ही जिंदगी लंघ जाती है। जिन्हों ज्ञान हो जाता पता लग जाता भी अगे कुछ नहीं गा, एवें आप सुख की आस लाई जाइए, कई तुम देखा होना बेचारे हथ पैर वे ने, अखा कोई नहीं, वह भी इस अगे आने वाले समय ठीक हो जाएंगे, इस उम्मीद में जी जाते हैं जी जाते हैं, सारी दुनिया इदा। पर ज्ञानी पुरुष में यह ज्ञान होंगे, गुरु नानक रामदास कहते नाम जप के उन्होंने इत अवस्था पहुँचती है भी यह एक सुपना है, ये कुछ नहीं निकलना। हाँ जी, भावा भावा बिलाव है सारो, फिर एक ऐसी अवस्था आती है जिथे भाव अभाव बिहूणा, भाव तो अभाव दोवें ही दूर हो जाते हैं, भाव होंगे होंद, मान लो आ चीज़ सामने है, ये है भाव, ये परे हो गई अभाव,
कोई चीज सामने है वह है भाव, उसकी होंद वो परे कर दो अभाव। हुण ये संसार च दोवां चीज़ां दा मेल रहिंदा, जिथे सूरज है उत्थे नेरा भी है, जे नेरा है तो सूरज है। जे आपां कहीए वी कल्ला सूरज रह जे नेरा ना होवे, इदां नहीं हुंदा। नेरा ते सूरज दोवें नेरा चानण आपे की है, पर एक अवस्था आउंदी है जिथे दोवें दोवां दा अभाव ते अभाव खत्म हो जांदा। ये बड़ा थोड़ा जिहा बरीक विशा है, इत्थे आपां इन्ना क्लीयर नहीं कर सकते क्योंकि इहदा समझना भी गुरु कृपा नाल ही हुंदा। हांजी, ਜਿਸ ਰੂਪ ਹੀ ਲਖੇ ਪਸਾਰੋ, ਫਿਰ ਆਪਣਾ ਹੀ ਆਤਮਾ ਦਾ ਹੀ ਪਸਾਰਾ ਸਾਰੇ ਪਾਸੇ ਦਿਸਦਾ ਹੈ। ਐਸੇ ਪ੍ਰੇਮ ਭਗਤ ਮੈਂ ਹਮਰੇ, ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਨਾਥ ਜੀ ਸਾਡੇ ਪੰਥ ਵਿੱਚ ਐਸਾ ਪ੍ਰੇਮ ਭਗਤੀ ਦਾ ਮਾਰਗ ਹੈ। ਇੱਕ ਚਿੱਤ ਸਤਨਾਮ ਕੋ ਸਿਮਰੇ, ਇੱਕ ਚਿੱਤ ਹੋ ਕੇ ਸਤਨਾਮ ਸ੍ਰੀ ਵਾਹਿਗੁਰੂ ਜਪਦੇ ਹਨ। ਪ੍ਰੇਮ ਬਿਹੀਨ ਜੇ ਸਾਧਨ ਮੁਕਤ, ਜਿਹੜੇ ਪ੍ਰੇਮ ਤੋਂ ਬਿਨਾਂ ਮੁਕਤੀ ਦੇ ਸਾਧਨ ਹਨ। ਨਿਸ਼ਫਲ ਹੋਤ ਸੰਤ ਕੀ ਉਕਤ, ਉਹ ਸੰਤਾਂ ਦੀ ਬਾਣੀ ਕਹਿੰਦੀ ਹੈ ਵੀ ਉਹ ਨਿਸ਼ਫਲ ਹੋ ਜਾਂਦੇ ਹੈ। ਪ੍ਰੇਮ ਤੋਂ ਬਿਨਾਂ ਪਰਮਾਤਮਾ ਨਹੀਂ ਮਿਲਦਾ ਕਿਸੇ ਨੂੰ। ਬਿਨਾਂ ਪ੍ਰੇਮ ਕਰ ਘਾਲ ਵਿਸਾਲਾ, ਪ੍ਰੇਮ ਤੋਂ ਬਿਨਾਂ ਜਿੰਨੀਆਂ ਮਰਜ਼ੀ ਕੋਈ ਟੱਕਰਾਂ ਮਾਰੀ, ਜਿੰਨੀ ਮਰਜ਼ੀ ਘਾਲਣਾ ਘਾਲ ਲਵੇ। ਪ੍ਰੇਮ ਕਰਹਿ ਫਲ ਲਹਿ ਤਤ ਕਾਲਾ, ਪ੍ਰੇਮ ਕਰੇ ਤੇ ਛੇਤੀ ਫਲ ਪਾ ਲੈਂਦਾ, ਤੇ ਪ੍ਰੇਮ ਤੋਂ ਬਿਨਾਂ ਕੁਛ ਨਹੀਂ ਮਿਲਦਾ। ਹਾਂਜੀ, ਮਤ ਜੋ ਕਸ਼ਟ ਯੋਗ ਦਾ ਮਤ ਹੈ, ਕਲਯੁਗ ਵਿੱਚ ਕੋਈ ਨੀ ਕਰ ਸਕਦਾ, ਔਖਾ ਹੈ। ਜੇ ਕੋਈ ਕਰੇਗਾ ਤੇ ਉਹਨੂੰ ਰੋਗ ਬਿਮਾਰੀਆਂ ਲੱਗਦੀਆਂ, ਹਉਮੈ ਆਦਿਕ ਦੀਆਂ। ਜੋ ਜੇ ਪੂਰਨ ਗੁਰ ਤੇ ਸਿੱਧ ਕਰੈ, ਜੇ ਕੋਈ ਪੂਰਨ ਗੁਰੂ ਮਿਲ ਜਾਵੇ, ਕੋਈ ਪੂਰਾ ਸਿੱਧ ਪੁਰਸ਼ ਬਣ ਵੀ ਜਾਵੇ, ਅਨੇਕ ਯਤਨ ਤੇ ਮਨ ਕੋ ਥਿਰੈ, ਬੜੇ ਯਤਨ ਕਰਕੇ ਮਨ ਟਿਕਾ ਲਵੇ। ਕੋਈ ਸੌਖਾ ਕੰਮ ਨਹੀਂ ਕਹਿਣਾ, ਤਾਂ ਸੌਖਾ ਵੀ ਯੋਗ ਦਾ ਮਨ ਟਿਕ ਜਾਏਗਾ। ਪਰ ਨਾਥ ਜੀ ਤੁਹਾਨੂੰ ਵੀ ਪਤਾ ਵੀ ਬੜਾ ਔਖਾ ਹੈ ਮਨ। ਗੁਰੂ ਗੋਰਖ ਨਾਥ ਜੀ ਦੇ ਜਿਹੜੇ ਗੁਰੂ ਸਨ ਮਛਿੰਦਰ ਨਾਥ ਜੀ, ਦੇਖੋ ਉਹਨਾਂ ਨੇ ਵੀ ਸਿੰਗਲਾ ਦੀਪ ਦਾ ਰਾਜਾ ਮਰ ਗਿਆ, ਉਹਦੀ ਦੇਹ ਵਿੱਚ ਜਾ ਕੇ ਪ੍ਰਵੇਸ਼ ਕਰ ਲਿਆ। ਉੱਥੇ ਜਾ ਕੇ ਉਹਦੀਆਂ ਜਿਹੜੀਆਂ ਰਾਣੀਆਂ ਸਨ ਉਹਨਾਂ ਦੇ ਨਾਲ 6 ਮਹੀਨੇ ਸੁੱਖ ਭੋਗਦੇ ਰਹੇ। 6 ਮਹੀਨਿਆਂ ਬਾਅਦ ਗੋਰਖਨਾਥ ਗਿਆ ਆਪਣੇ ਗੁਰੂ, ਉਹਨੇ ਉੱਥੇ ਐਲਾਨ ਕਰਤਾ ਰਾਜੇ ਨੇ ਵੀ ਮੇਰੇ ਰਾਜ ਵਿੱਚ ਕੰਨ ਪਾਟਾ ਜੋਗੀ ਕੋਈ ਨਾ ਆਵੇ। ਉਹਨੂੰ ਇਹ ਸੀ ਵੀ ਜੇ ਕੋਈ ਆ ਗਿਆ ਮੈਨੂੰ ਪਛਾਣ ਲਏਗਾ। ਉਹਨੇ ਪਾਬੰਦੀ ਲਾ ਛੱਡੀ। ਗੋਰਖਨਾਥ ਮਰਦੰਗ ਵਿੱਚ ਬਹਿ ਕੇ ਗਏ ਸਨ, ਪਰ ਜਦੋਂ ਉੱਥੇ ਜਾ ਕੇ ਮਰਦੰਗ ਵਜਾਇਆ, ਜਾਗ ਮਛਿੰਦਰ ਗੋਰਖ ਆਇਆ, ਜਾਗ ਮਛਿੰਦਰ ਗੋਰਖ ਆਇਆ, ਅਤੇ ਫਿਰ ਮਛਿੰਦਰ ਨੂੰ ਸਮਝ ਆਈ ਵੀ ਮੇਰਾ ਚੇਲਾ ਆ ਗਿਆ ਲੈਣ, ਹੁਣ ਤਾਂ ਜਾਣਾ ਪੈਣਾ, ਅਤੇ ਛੱਡ ਕੇ ਆਏ। ਤਾਂ ਇਹ ਕੋਈ ਸੌਖਾ ਕੰਮ ਥੋੜ੍ਹਾ ਵੀ ਮਨ ਟਿਕ ਜਾਏਗਾ? ਮਹਾਰਾਜ ਕਹਿੰਦੇ ਇਸ ਕਰਕੇ ਕੋਈ ਵਿਰਲਾ ਹੀ ਹੈ ਜਿਹਦਾ ਮਨ ਟਿਕਿਆ ਹੁੰਦਾ। ਕਲਯੁਗ ਦੇ ਵਿੱਚ ਜੋਗੀ ਬਣਨਾ ਬੜਾ ਔਖਾ ਹੈ, ਇਸ ਕਰਕੇ ਅਸੀਂ ਸਿੱਧਾ ਮਾਰਗ ਪ੍ਰੇਮਾ ਭਗਤੀ ਦਾ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ। ਸੋ ਸਾਧ ਸੰਗਤ ਜੀ ਅੱਗੇ ਕਥਾ ਵਿਸਥਾਰ ਨਾਲ ਸਰਵਣ ਕਰਾਂਗੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਕਾਰ ਨਾਥ ਨਾ ਸਕੇ ਦੀਨ ਦੰਦ ਨਿਵਾਰ, ਹੇ ਸਮਰਾਥੀ ਗਮ ਪੂਰਨ ਮੋਹੇ ਮਾਇਆ ਤਾਰ, ਅੰਧ ਕੂ ਮਹਾਂ ਭਿਆਨ ਨਾਨਕ ਪਾਰ ਉਤਾਰ, ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।